Hello everyone, welcome to Victor's Knowledge. This is Chinu Sharma and today we are going to take up another important lecture for the upcoming exam of PSSSP Clerk, IT Clerk, Accounts Clerk. So, apna aaj ka important topic hai Punjab History and Culture subject de vichon aad granth bare. So, Shri Guru Granth Sahib Ji bare aapa aaj de lecture andar theory te MCQs dono dekhange jo exam point to important hai. बेसिकली जिहड़ा टॉपिक है ये अज तो पहला जिन्हें भी एग्जाम हुए ने कदे भी अलग तो प्रोवाइड नहीं करवाया पर हुण ये टॉपिक पंजाब हिस्ट्री एंड कल्चर दे अंदर अलग तो मैंशनड है सो अपने लिए ये तैयार करना बहुत ज़्यादा जरूरी है क्योंकि मोस्टली ये देखने को मिलता है कि जिहड़े टॉपिक्स पहला किसी एग्जाम्स दे विच नहीं होंगे जिहड़े न्यूली एडिड होंगे ने मोस्टली क्वेश्चन उन्होंने आते हैं. सो लैट्स गेट स्टार्टिड. गुरु ग्रंथ साहिब जी जो भी सिख धर्म है सिखिज़म नूं फॉलो करने वाले लोग ने उन्हां दे लई एक इकलौता सेंट्रल सब तो उच्च पदवी वाला होली रिलीजियस स्क्रिप्चर है. ये फाइनल है कदे ना खत्म होने वाला ते सॉवरन मतलब जिन्नी भी कंट्रोलिंग पावर है अथॉरिटी है सुप्रीम अथॉरिटी है उस सारी दी सारी किहदे कोल है श्री गुरु ग्रंथ साहिब जी दे कोल है. सो दसां गुरुआं तो बाद आफ्टर 10 ह्यूमन गुरूज ऑफ द रिलीजन केड़ा रिलीजन सिखिज़म हुण जिहड़ी अल्टीमेट पावर है कि सिखिज़म ने किहड़े प्रिंसीपल्स फॉलो करने ने सारियां चीज़ां सिख फॉलोअर्स कित्थों देखदे ने गुरु ग्रंथ साहिब जी तों. ते नैक्सट एक बहुत ही ज़्यादा इंपॉर्टेंट क्वेश्चन है जिहड़ा एग्जाम्स दे विच बार बार रिपीट हुंदा है आदि ग्रंथ पहली जिहड़ी रेंडीशन सी फर्स्ट रेंडीशन सी गुरु ग्रंथ साहिब जी दी किने कंपाइल कीती. सो इहनूं कंपाइल कीता सी पंजवें गुरु श्री गुरु अर्जन देव जी ने. ਕਦੋਂ ਇਹਦੀ ਕੰਪਾਈਲੇਸ਼ਨ ਖਤਮ ਹੋਈ 29 ਅਗਸਤ ਨੂੰ ਤੇ ਪਹਿਲੀ ਵਾਰੀ ਕਿੱਥੇ ਇੰਸਟਾਲ ਕੀਤੇ ਗਏ. ਸੋ ਇਹ ਕੀਤੇ ਗਏ ਗੋਲਡਨ ਟੈਂਪਲ ਅੰਮ੍ਰਿਤਸਰ 1 ਸਪਤੰਬਰ 1604 ਨੂੰ. ਗੋਲਡਨ ਟੈਂਪਲ ਦੇ ਗ੍ਰੰਥੀ ਕੌਣ ਸੀ ਪਹਿਲੇ ਜਦੋਂ ਆਦਿ ਗ੍ਰੰਥ ਨੂੰ ਉੱਥੇ ਇੰਸਟਾਲ ਕੀਤਾ ਗਿਆ ਪਹਿਲੀ ਵਾਰੀ. ਸੋ ਗ੍ਰੰਥੀ ਦਾ ਨਾਮ ਵੀ ਬਹੁਤ ਵਾਰੀ ਐਗਜ਼ਾਮ ਦੇ ਵਿੱਚ ਰਿਪੀਟ ਹੁੰਦਾ ਹੈ ਬਾਬਾ ਬੁੱਧ ਜੀ. ਸੋ ਇਹ ਦੋ ਤਿੰਨ ਇੰਪੋਰਟੈਂਟ ਚੀਜ਼ਾਂ ਤੁਸੀਂ ਐਗਜ਼ਾਮ ਦੇ ਲਈ 100% ਯਾਦ ਕਰਨੀ ਹੈ. सो थोड़े समय बाद ही जदों 1604 दे विच गोल्डन टैंपल आदि ग्रंथ की इंस्टॉलेशन होगी तां गुरु हरगोबिंद जी ने एक नवी चीज़ ऐड की राम कली की वार. सो ये भी थोड़ा एग्जाम दे विच आ सकता है भी राम कली की वार किने ऐड की है. सो आंसर वुड बी गुरु हरगोबिंद जी. उस तो बाद गुरु गोबिंद सिंह जी दसवें सिख गुरु इन्होंने कुछ शब्द ऐड किए गुरु तेग बहादुर जी के हिम्स आदि ग्रंथ दे विच. उस तो बाद गुरु गोबिंद सिंह जी ही सी जिन्ना ने फाइनली अफर्मेशन दित्ती यह ऐलान किया भी जिहड़ा इह टैक्सट है आदि ग्रंथ है यह गुरु गोबिंद सिंह जी तो बाद सक्सैसर रहू मतलब सिख धर्म नू अगे लैके जाण दे लई जिहड़े भी फॉलोअर्स ने सिखिज़म दे ओह किहनू अपना असली गुरु मन्नणगे आदि ग्रंथ नू. दिस सैकेंड रेंडीशन बिकेम नोन एज गुरु ग्रंथ साहिब. सो जिहड़ा गुरु गोबिंद सिंह जी दे द्वारा सैकेंड रेंडीशन हुई सी जिहदा नाम पिया गुरु ग्रंथ साहिब इज ऑलसो समटाइम रेफर टू एज आदि ग्रंथ. सो आप दोनों नाम दे नाल ही बोल लैने. द टैक्सट कंजिस्ट ऑफ 1430 अंक पेजिस. सो टोटल पेज किन्ने ने ये क्वेश्चन भी एग्जाम लिए बहुत इंपॉर्टेंट है. टोटल लाइन कॉम्पोजिशन किनिया ने शब्द किन्ने ने 5894. सो ये दोनों नंबर थोनू एज इट इज एग्जाम दे लिए याद होने चाहिए ने. विच आर पोएटिकली रेंडर्ड एंड सेट टू अ रिदमिक एंशियन नॉर्थ इंडियन क्लासिकल फॉर्म ऑफ म्यूजिक. बल्क ऑफ स्क्रिप्चर इज डिवाइडेड इन टू 31 मेन राग. सो मेन राग किन्ने ने कुल पूरे स्क्रिप्चर दे 31. गुरु ग्रंथ साहिब केड़ी स्क्रिप्ट दे विच लिखे गए हैं. सो ये लिखे गए हैं गुरमुखी स्क्रिप्ट दे विच ते होर बहुत सारी लैंग्वेजिज दे विच जिवें कि लहंदा वैस्टर्न पंजाबी ब्रज भाषा कौरवी संस्कृत सिंधी ते जेड़ियां भी इह सारियां भाषावां दे विच कॉपीज तैयार हुंदियां ने उहनां नूं इक जनरल टाइटल दित्ता जांदा है. सो उह है संत भाषा. सो इह भी एग्जाम दे लई बहुत ज़्यादा इंपॉर्टेंट है. गुरु ग्रंथ साहिब जी दे विच मेनली 6 गुरुआं दी बाणी है. सिख गुरु कंपोजिशन गुरु नानक देव जी गुरु अंगद देव जी गुरु अमरदास जी गुरु रामदास जी गुरु अर्जन देव जी ते गुरु तेग बहादुर जी. सो ये 6 दे 6 नाम आपां याद रखने हैं. सो होर 6 गुरुआं तो इलावा
ਹੋਰ ਕਿੰਨਾ ਕਿੰਨਾ ਦੀਆਂ ਟੀਚਿੰਗਸ ਨੇ, ਸੋ 14 ਹਿੰਦੂ ਭਗਤੀ ਮੂਵਮੈਂਟ ਸੇਂਟਸ ਦੀਆਂ ਟੀਚਿੰਗਸ ਨੇ ਤੇ ਇੱਕ ਮੁਸਲਿਮ ਸੂਫੀ ਸੇਂਟ ਸ਼ੇਖ ਫਰੀਦ। ਇਹ ਕੁਐਸਚਨ 100% ਐਗਜ਼ਾਮ ਦੇ ਵਿੱਚ ਆਉਣ ਦੇ ਚਾਂਸ ਨੇ, ਸੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਯਾਦ ਰੱਖਣਾ ਵੀ ਕੁੱਲ ਕਿੰਨੇ ਹਿੰਦੂ ਭਗਤੀ ਮੂਵਮੈਂਟ ਸੇਂਟਸ ਦੀ ਬਾਣੀ ਹੈ, ਇੱਕ ਮੁਸਲਿਮ ਸੂਫੀ ਸੇਂਟ ਦੀ ਤੇ 6 ਸਿੱਖ ਗੁਰੂਆਂ ਦੀ। ਸੋ ਜਿਹੜੇ ਹੁਣ ਆਪਾਂ ਹੋਲੀ ਸਕ੍ਰਿਪਚਰ ਦੇ ਬਾਰੇ ਪੜ੍ਹ ਰਹੇ ਹਾਂ, ਇਹਦੇ 2 ਐਡੀਸ਼ਨਸ ਨੇ ਤੇ ਐਗਜ਼ਾਮ ਦੇ ਲਈ ਤੁਸੀਂ ਇਹਨਾਂ ਦੋਨਾਂ ਐਡੀਸ਼ਨਸ ਨੂੰ ਇਸੇ ਤਰ੍ਹਾਂ ਅਲੱਗ ਅਲੱਗ ਹੀ ਤਿਆਰ ਰੱਖਣਾ। ਪਹਿਲਾ ਐਡੀਸ਼ਨ 1604, ਦੂਜਾ 1704 ਦਮਦਮਾ ਸਾਹਿਬ। ਪਹਿਲਾ ਕਿਹਦੇ ਦੁਆਰਾ ਕੰਪੋਜ਼ ਕੀਤਾ, ਫਾਈਨਲੀ ਅਪਰੂਵ ਕਿਹਨੇ ਕੀਤਾ, ਆਫੀਸ਼ੀਅਲੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ। ਦੂਜਾ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਤੇ ਭਾਈ ਮਨੀ ਸਿੰਘ। ਸੋ ਇਹਨਾਂ ਦੋਨਾਂ ਨੇ ਮਿਲ ਕੇ ਗੁਰੂ ਤੇਗ ਬਹਾਦਰ ਜੀ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਫਾਦਰ ਸੀ, ਉਹਨਾਂ ਦੀਆਂ ਕੁਝ ਕੰਪੋਜੀਸ਼ਨਸ, ਕੋਈ ਸ਼ਬਦ ਬਾਣੀਆਂ ਐਡ ਕੀਤੀਆਂ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਦੇ ਵਿੱਚ ਤੇ ਨਾਮ ਦਿੱਤਾ ਇਸ ਫਾਈਨਲ ਐਡੀਸ਼ਨ ਨੂੰ, ਆਫਟਰ ਐਡਿੰਗ ਦੀਸ ਰਿਲੀਜੀਅਸ ਕੰਪੋਜੀਸ਼ਨ ਆਫ ਗੁਰੂ ਤੇਗ ਬਹਾਦਰ ਜੀ, ਗੁਰੂ ਗ੍ਰੰਥ ਸਾਹਿਬ। ਸੋ ਗੁਰੂ ਗ੍ਰੰਥ ਸਾਹਿਬ ਜੋ ਕਿ ਫਾਈਨਲ ਐਡੀਸ਼ਨ ਹੈ, ਇਹਦੇ ਤੋਂ ਪਹਿਲਾਂ ਕੁਝ ਛੋਟੇ ਛੋਟੇ 3 ਵਰਜਨ ਆਏ ਸੀ, ਆਦਿ ਗ੍ਰੰਥ ਪੋਥੀ। ਸੋ ਆਦਿ ਗ੍ਰੰਥ ਪੋਥੀ ਸੀ ਜਿਹੜੇ, ਇਹਨਾਂ ਨੂੰ ਅਲੱਗ ਅਲੱਗ ਸਿੱਖ ਸ਼ਰਾਈਨਸ ਦੇ ਵਿੱਚ ਸਰਕੂਲੇਟ ਕੀਤਾ ਗਿਆ। ਸੋ ਉਸ ਤੋਂ ਬਾਅਦ 1704 ਦੇ ਵਿੱਚ ਫਾਈਨਲ ਐਡੀਸ਼ਨ ਆ ਗਿਆ ਆਪਣੇ ਕੋਲ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕਾਪੀ ਤਿਆਰ ਕੀਤੀ ਇਹ ਪੂਰੇ ਮੈਨੂਸਕ੍ਰਿਪਟ ਦੀ, ਜਿਹਦਾ ਨਾਮ ਸੀ ਦਮਦਮਾ ਬੀੜ। ਸੋ ਦਮਦਮਾ ਬੀੜ 1707 ਇੱਕ ਰੇਅਰ ਕਾਪੀ ਅੱਜ ਵੀ ਪ੍ਰਿਜ਼ਰਵ ਕਰਕੇ ਰੱਖੀ ਹੋਈ ਹੈ ਨੰਦੇੜ ਦੇ ਤੋਸ਼ਾਖਾਨਾ ਦੇ ਵਿੱਚ, ਜੋ ਕਿ ਮਹਾਰਾਸ਼ਟਰ ਵਿੱਚ ਹੈ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਆਪਣੀਆਂ ਕੰਪੋਜੀਸ਼ਨਸ ਨੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਐਡ ਨਹੀਂ ਕੀਤਾ ਗਿਆ ਤੇ ਉਹਨਾਂ ਨੂੰ ਅਲੱਗ ਤੋਂ ਪ੍ਰਿਜ਼ਰਵ ਕੀਤਾ ਹੈ ਦਸਵੇਂ ਪਾਤਸ਼ਾਹ ਕਾ ਗ੍ਰੰਥ। ਸੋ ਦਸਵੇਂ ਪਾਤਸ਼ਾਹ ਕਾ ਗ੍ਰੰਥ ਜਿਹਨੂੰ ਆਪਾਂ ਦਸਮ ਗ੍ਰੰਥ ਵੀ ਕਹਿੰਦੇ ਹਾਂ। ਸੋ ਇਹ ਵੀ ਇੰਪੋਰਟੈਂਟ ਚੀਜ਼ ਯਾਦ ਰੱਖਣੀ ਹੈ, ਤੁਹਾਨੂੰ ਐਗਜ਼ਾਮ ਦੇ ਵਿੱਚ ਆ ਸਕਦਾ ਹੈ ਕਿ ਵਿਚ ਆਫ ਦਾ ਫੋਲੋਇੰਗ ਸਿੱਖ ਗੁਰੂਸ ਕੰਪੋਜੀਸ਼ਨਸ ਆਰ ਦੇਅਰ ਇਨ ਆਦਿ ਗ੍ਰੰਥ ਔਰ ਦੇਅਰ ਇਨ ਗੁਰੂ ਗ੍ਰੰਥ ਸਾਹਿਬ ਜੀ। ਸੋ ਤੁਸੀਂ ਉੱਥੇ ਯਾਦ ਰੱਖਣਾ ਕਿ ਗੁਰੂ ਗੋਬਿੰਦ ਸਿੰਘ ਜੀ ਜੋ ਕਿ 10th ਸਿੱਖ ਗੁਰੂ ਨੇ, ਉਹਨਾਂ ਦੀ ਕੰਪੋਜੀਸ਼ਨ ਕਿਹਦੇ ਵਿੱਚ ਪ੍ਰਿਜ਼ਰਵ ਕੀਤੀ ਗਈ ਹੈ ਦਸਮ ਗ੍ਰੰਥ ਦੇ ਵਿੱਚ। ਸੋ ਆਪਾਂ ਨੇ ਆਲਰੇਡੀ ਵੀ ਪੜ੍ਹਿਆ ਦੈਟ ਇੰਟਾਇਰ ਗੁਰੂ ਗ੍ਰੰਥ ਸਾਹਿਬ ਜੀ ਇਜ਼ ਰਿਟਨ ਇਨ ਗੁਰਮੁਖੀ ਸਕ੍ਰਿਪਟ। ਗੁਰਮੁਖੀ ਸਕ੍ਰਿਪਟ ਕਿਹਦੀ ਇਨਵੈਂਸ਼ਨ ਹੈ, ਕਿਹਦੀ ਖੋਜ ਹੈ? ਸੋ ਇਹ ਖੋਜ ਹੈ ਗੁਰੂ ਨਾਨਕ ਦੇਵ ਜੀ ਦੀ। ਪਰ ਇਹਨੂੰ ਸਟੈਂਡਰਡਾਈਜ਼ ਕਿਹਨੇ ਕੀਤਾ? ਤੁਸੀਂ ਐਗਜ਼ਾਮ ਦੇ ਵਿੱਚ ਧਿਆਨ ਰੱਖਣਾ ਵੀ ਤੁਹਾਨੂੰ ਉੱਥੇ ਕੁਐਸਚਨ ਦੇ ਵਿੱਚ ਇਨਵੈਂਟਡ ਵਰਡ ਹੈ ਜਾਂ ਫਿਰ ਸਟੈਂਡਰਡਾਈਜ਼ ਵਰਡ ਹੈ। ਜੇ ਸਟੈਂਡਰਡਾਈਜ਼ ਵਰਡ ਹੈ ਤਾਂ ਉੱਥੇ ਆਨਸਰ ਰਹੂਗਾ ਗੁਰੂ ਅੰਗਦ ਦੇਵ ਜੀ। ਸੋ ਇਸੇ ਤਰ੍ਹਾਂ ਦੀਆਂ ਹੀ ਥੋੜ੍ਹੇ ਜਿਹੇ ਬਰੀਕ ਚੀਜ਼ਾਂ ਨੇ, ਥੋੜ੍ਹੇ ਜਿਹੇ ਡੀਪ ਫੈਕਟ ਨੇ ਜਿਹੜੇ ਐਗਜ਼ਾਮ ਦੇ ਲਈ ਤੁਸੀਂ ਅਲੱਗ ਤੋਂ ਤਿਆਰ ਕਰਕੇ ਜਾਣੇ ਆ। ਸੋ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਇਨਵੈਂਟ ਕੀਤੀ ਗਈ ਗੁਰਮੁਖੀ ਸਕ੍ਰਿਪਟ ਨੂੰ ਲੋਕਾਂ ਤੱਕ ਪਹੁੰਚਾਇਆ, ਉਹਦੇ ਬਾਰੇ ਅਵੇਅਰਨੈਸ ਕ੍ਰੀਏਟ ਕੀਤੀ ਗੁਰੂ ਅੰਗਦ ਦੇਵ ਜੀ ਨੇ। ਸੋ ਗੁਰੂ ਅੰਗਦ ਦੇਵ ਜੀ ਨੂੰ ਸੁਜੈਸਟ ਕੀਤਾ ਸੀ ਗੁਰੂ ਨਾਨਕ ਦੇਵ ਜੀ ਨੇ। ਸੋ ਇਹ ਤੁਸੀਂ ਯਾਦ ਰੱਖਣਾ। ਗੁਰਮੁਖੀ ਵਰਡ ਦਾ ਜੇ ਆਪਾਂ ਇੰਗਲਿਸ਼ ਵਿੱਚ ਟ੍ਰਾਂਸਲੇਸ਼ਨ ਕਰੀਏ ਤਾਂ ਉਹਦਾ ਮਤਲਬ ਹੈ ਫਰੋਮ ਦ ਮਾਊਥ ਆਫ ਦ ਗੁਰੂ। ਨੈਕਸਟ ਗੁਰੂ ਗ੍ਰੰਥ ਸਾਹਿਬ ਜੀ, ਇਹ ਆਪਾਂ ਨੂੰ ਪਤਾ ਹੈ ਕਿੰਨੇ ਪੇਜਿਸ ਦੇ ਵਿੱਚ ਪੂਰੀ ਡਿਵਾਈਡ ਹੈ, 1430 ਪੇਜ ਨੇ ਕੁੱਲ। ਮਿਊਜ਼ੀਕਲ ਰਾਗ ਨੇ ਜਿਨ੍ਹਾਂ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਗਿਆ। ਪੇਜਿਸ ਨੂੰ ਕਹਿੰਦੇ ਆ ਅੰਗਸ ਜਾਂ ਫਿਰ ਲਿਮਸ ਸਿੱਖ ਟ੍ਰੈਡੀਸ਼ਨ ਦੇ ਵਿੱਚ। ਸੋ ਇਹ ਵੀ ਤੁਸੀਂ ਵਰਡ ਯਾਦ ਰੱਖਣਾ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਹੈ ਇਹਨਾਂ ਨੂੰ 2 ਭਾਗਾਂ 'ਚ ਵੰਡਦੇ ਆਪਾਂ, 2 ਸੈਕਸ਼ਨ ਦੇ ਵਿੱਚ। ਜਿਹੜਾ ਇੰਟਰੋਡਕਟਰੀ ਸੈਕਸ਼ਨ ਹੈ, ਸਟਾਰਟਿੰਗ ਵਾਲਾ ਸੈਕਸ਼ਨ ਹੈ, ਉਹਦੇ ਵਿੱਚ ਕੀ ਆਉਂਦਾ? ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਕੰਪੋਜੀਸ਼ਨ। ਇਹ ਵੀ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਐਗਜ਼ਾਮ ਦੇ ਲਈ। ਸੋ ਮੂਲ ਮੰਤਰ, ਜਪਜੀ ਸਾਹਿਬ, ਸੋਹੇਲਾ, ਇਹ 3 ਕੰਪੋਜੀਸ਼ਨ ਨੇ ਗੁਰੂ ਨਾਨਕ ਦੇਵ ਜੀ ਦੀਆਂ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਇੰਟਰੋਡਕਟਰੀ ਸੈਕਸ਼ਨ ਦੇ ਵਿੱਚ ਨੇ। ਉਸ ਤੋਂ ਬਾਅਦ ਬਾਕੀ ਜੋ ਵੀ ਕੰਪੋਜੀਸ਼ਨ ਹੈ ਸਿੱਖ ਗੁਰੂ ਦੀਆਂ, ਉਹ ਫੋਲੋਇੰਗ ਪੇਜਿਸ ਦੇ ਵਿੱਚ ਇਨਕਲੂਡਿਡ ਹੈ। ਨੈਕਸਟ ਅਨਦਰ ਇੰਪੋਰਟੈਂਟ ਟੋਪਿਕ, ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖਿਜ਼ਮ, ਸਿੱਖ ਧਰਮ ਦੇ ਵਿੱਚ ਕੀ ਰੋਲ ਹੈ, ਕੀ ਯੋਗਦਾਨ ਹੈ। 1708 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਦਿ ਗ੍ਰੰਥ ਨੂੰ ਇੱਕ ਟਾਈਟਲ ਦਿੱਤਾ ਸੀ, ਗੁਰੂ ਆਫ ਦ ਸਿੱਖਸ। ਸੋ ਇਹ ਤੁਸੀਂ ਯਾਦ ਰੱਖਣਾ, ਈਅਰ ਯਾਦ ਰੱਖਣਾ, ਕਿਹੜੇ ਸਿੱਖ ਗੁਰੂ ਨੇ ਦਿੱਤਾ। ਜਿਹੜਾ ਇਹ ਪੂਰਾ ਈਵੈਂਟ ਹੈ, ਪੂਰਾ ਇੰਸੀਡੈਂਟ ਹੈ ਜਿਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਟਾਈਟਲ ਕਨਫਰ ਕੀਤਾ ਆਦਿ ਗ੍ਰੰਥ ਦੇ ਉੱਤੇ, ਇਹ ਪੂਰਾ ਰਿਕਾਰਡਡ ਹੈ ਭੱਟ ਵਾਹੀ ਦੇ ਵਿੱਚ, ਅਬਾਰਡ ਸਕਰੋਲ। ਤੇ ਇਹਨੂੰ ਕਿਹਨੇ ਅੱਖੀ ਦੇਖਿਆ ਸੀ, ਆਈ ਵਿਟਨੈਸ ਕੌਣ ਸੀ ਇਹ ਪੂਰੇ ਈਵੈਂਟ ਦਾ,
ਨਰਬੂਤ ਸਿੰਘ ਸੋ ਇਹ ਵੀ ਤੁਸੀਂ ਨਾਮ ਯਾਦ ਰੱਖਣਾ ਹੈ ਨਰਬੂਤ ਸਿੰਘ ਪਟਵਾਹੀ ਗੁਰੂ ਗੋਬਿੰਦ ਸਿੰਘ ਜੀ 1708 ਸੋ ਇਹ ਤਿੰਨ ਚਾਰ ਇੰਪੋਰਟੈਂਟ ਫੈਕਟ ਤੁਹਾਨੂੰ ਐਗਜ਼ਾਮ ਦੇ ਲਈ ਯਾਦ ਹੋਣੇ ਚਾਹੀਦੇ ਆ ਸੋ ਸਿੱਖ ਸਿੰਸ ਦੈਨ ਹੈਵ ਐਕਸੈਪਟਿਡ ਗੁਰੂ ਗ੍ਰੰਥ ਸਾਹਿਬ ਦ ਸੇਕ੍ਰੇਟ ਸਕ੍ਰਿਪਚਰ ਐਸ ਦੇਅਰ ਇਟਰਨਲ ਲਿਵਿੰਗ ਗੁਰੂ ਐਸ ਦ ਇੰਬੋਡੀਮੈਂਟ ਆਫ ਦ 10 ਸਿੱਖ ਗੁਰੂਜ਼ ਦ ਹਾਈਐਸਟ ਰਿਲੀਜੀਅਸ ਐਂਡ ਸਪਿਰਿਚੁਅਲ ਗਾਈਡ ਫੋਰ ਸਿੱਖ ਇਟ ਪਲੇਸ ਅ ਸੈਂਟਰਲ ਰੋਲ ਇਨ ਗਾਈਡਿੰਗ ਦ ਸਿੱਖ ਵੇ ਆਫ ਲਾਈਫ ਕੋਈ ਵੀ ਚੇਂਜ ਨਹੀਂ ਕਰ ਸਕਦਾ ਆਲਟਰ ਨਹੀਂ ਕਰ ਸਕਦਾ ਜੋ ਵੀ ਸਿੱਖ ਗੁਰੂਜ਼ ਦੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਕੰਪੋਜੀਸ਼ਨ ਹੈ ਉਹਨਾਂ ਨੂੰ ਕੋਈ ਵੀ ਚੇਂਜ ਨਹੀਂ ਕਰ ਸਕਦਾ ਤੇ ਇਸ ਚੀਜ਼ ਨੂੰ ਇਸ ਟ੍ਰੈਡੀਸ਼ਨ ਨੂੰ ਕਦੇ ਵੀ ਕੋਈ ਚੇਂਜ ਨਾ ਲੈ ਕੇ ਆਉਣ ਵਾਲੇ ਟ੍ਰੈਡੀਸ਼ਨ ਨੂੰ ਕਿਹਨੇ ਸੈੱਟ ਕੀਤਾ ਸੀ ਗੁਰੂ ਹਰਿ ਰਾਏ ਜੀ ਨੇ ਇਹ ਵੀ ਤੁਸੀਂ ਐਗਜ਼ਾਮ ਦੇ ਲਈ ਯਾਦ ਰੱਖਣਾ ਹੈ ਜਿਹੜੇ ਆਫੀਸ਼ੀਅਲ ਵਰਜ਼ਨ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਕਿੱਥੇ ਪ੍ਰੋਡਿਊਸ ਕੀਤੇ ਗਏ ਐਸਜੀਪੀਸੀ ਦੇ ਦੁਆਰਾ ਅੰਮ੍ਰਿਤਸਰ ਦੇ ਵਿੱਚ ਤੇ ਐਸਜੀਪੀਸੀ ਪ੍ਰਿੰਟਰ ਇਕੱਲੇ ਆਥੋਰਾਈਜ਼ਡ ਵਰਲਡਵਾਈਡ ਪਬਲਿਸ਼ਰ ਨੇ ਸਕ੍ਰਿਪਚਰ ਦੇ ਤੇ ਇਹ ਜਿਹੜੀ ਪਾਵਰ ਦਿੱਤੀ ਗਈ ਹੈ ਐਸਜੀਪੀਸੀ ਨੂੰ ਕਿ ਉਹ ਇਕੱਲੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਰਜ਼ਨਸ ਨੂੰ ਪ੍ਰਿੰਟ ਕਰ ਸਕਦੇ ਨੇ ਪਬਲਿਸ਼ ਕਰ ਸਕਦੇ ਨੇ ਇਹ ਪਾਵਰ ਦਿੱਤੀ ਹੈ ਸਿੱਖ ਰਿਲੀਜੀਅਸ ਬਾਡੀ ਅਕਾਲ ਤਖਤ ਨੇ ਸੋ ਇਹ ਵੀ ਤੁਸੀਂ ਯਾਦ ਰੱਖਣਾ ਜਿਹੜੇ ਅਸਲੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਰਜ਼ਨ ਹੈ ਓਰਿਜਨਲ ਕੰਪੋਜੀਸ਼ਨ ਹੈ ਇਟ ਇਜ਼ ਇਨ ਦੀ ਪੋਜੈਸ਼ਨ ਆਫ ਸੋਢੀ ਫੈਮਿਲੀ ਆਫ ਕਰਤਾਰਪੁਰ ਵਿਲੇਜ ਐਂਡ ਇਜ਼ ਪਲੇਸਡ ਐਟ ਗੁਰਦੁਆਰਾ ਥੰਮ ਸਾਹਿਬ ਸੋ ਇਹ ਵੀ ਐਗਜ਼ਾਮ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਫੈਕਟ ਹੈ ਪਹਿਲੀ ਪ੍ਰਿੰਟਡ ਕਾਪੀ ਕਦੋਂ ਤਿਆਰ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੀ ਸੋ ਪਹਿਲੀ ਪ੍ਰਿੰਟਡ ਕਾਪੀ 1864 ਵਿੱਚ ਤਿਆਰ ਕੀਤੀ ਨੈਕਸਟ ਹੁਣ ਆਪਾਂ ਕੁਝ ਇੰਪੋਰਟੈਂਟ ਐਮਸੀਕਿਊਜ਼ ਦੇਖ ਲੈਂਦੇ ਹਾਂ ਵੀ ਇਸ ਟੌਪਿਕ ਦੇ ਵਿੱਚੋਂ ਕੁਐਸਚਨਸ ਕਿਵੇਂ ਦੇ ਆ ਸਕਦੇ ਨੇ ਜਿਹੜੇ ਸਿੱਖ ਗੁਰੂਜ਼ ਦੇ ਨਾਮ ਨੇ ਈਅਰ ਨੇ ਉਹ ਤਾਂ ਤੁਹਾਨੂੰ ਓਬਵੀਅਸ ਕੁਐਸਚਨ ਹੈ ਜਿਹੜੇ ਤੁਸੀਂ ਤਿਆਰ ਕਰਕੇ ਹੀ ਜਾਣਨੇ ਬਾਕੀ ਤੁਹਾਨੂੰ ਥਿਊਰੀ ਦੇ ਵਿੱਚੋਂ ਡੀਟੇਲ ਕਿਸ ਤਰ੍ਹਾਂ ਦੇ ਕੁਐਸਚਨ ਆਉਣਗੇ ਸੋ ਉਹ ਹੁਣ ਆਪਾਂ ਦੇਖਦੇ ਹਾਂ ਪਹਿਲਾ ਕੁਐਸਚਨ ਹੈ ਸਿੱਖ ਸੇਕ੍ਰੇਟ ਟੈਕਸਟ ਇਨ ਐਡੀਸ਼ਨ ਟੂ ਆਦਿ ਗ੍ਰੰਥ ਸੋ ਆਦਿ ਗ੍ਰੰਥ ਦੇ ਨਾਲ ਹੋਰ ਸਿੱਖ ਸੇਕ੍ਰੇਟ ਟੈਕਸਟ ਕਿਹੜੇ ਨੇ ਸੋ ਉਹ ਨੇ ਦਸਮ ਗ੍ਰੰਥ ਐਂਡ ਦ ਰਾਹਿਤਨਾਮਾ ਸੋ ਇਹ ਦੋ ਤੁਸੀਂ ਯਾਦ ਰੱਖਣੇ ਨੈਕਸਟ ਇਜ਼ ਆਦਿ ਗ੍ਰੰਥ ਵਾਸ ਕੰਪੋਜ਼ਡ ਇਨ ਅ ਵਰਾਇਟੀ ਆਫ ਲੈਂਗੁਏਜ ਸਭ ਤੋਂ ਜ਼ਿਆਦਾ ਕਿਹੜੀ ਭਾਸ਼ਾ ਦੇ ਵਿੱਚ ਕੰਪੋਜੀਸ਼ਨ ਨੇ ਸੋ ਸਭ ਤੋਂ ਜ਼ਿਆਦਾ ਨੇ ਪੰਜਾਬੀ ਵਿੱਚ ਆਪਸ਼ਨ ਸੀ ਸਿੱਖਿਜ਼ਮ ਟੀਚ ਦੈਟ ਅਲਟੀਮੇਟ ਪਰਪਸ ਆਫ ਲਾਈਫ ਸਿੱਖ ਧਰਮ ਕੀ ਆਪਾਂ ਨੂੰ ਟੀਚ ਕਰਦਾ ਹੈ ਕੀ ਆਪਾਂ ਨੂੰ ਦੱਸਦਾ ਹੈ ਕਿ ਜ਼ਿੰਦਗੀ ਦਾ ਅਲਟੀਮੇਟਲੀ ਲਾਸਟ ਗੋਲ ਕੀ ਹੈ ਪਰਪਸ ਕੀ ਹੈ ਸੋ ਅਲਟੀਮੇਟ ਪਰਪਸ ਹੈ ਸਪਿਰਿਚੁਅਲ ਲਿਬਰੇਸ਼ਨ ਸਪਿਰਿਚੁਅਲ ਲਿਬਰੇਸ਼ਨ ਦਾ ਮਤਲਬ ਕੀ ਹੈ ਸਿੱਖ ਟੀਚਿੰਗਸ ਦੇ ਮੁਤਾਬਿਕ ਸੋ ਸਿੱਖ ਟੀਚਿੰਗਸ ਦੇ ਮੁਤਾਬਿਕ ਹੈ ਰੱਬ ਦੇ ਨਾਲ ਪੂਰੀ ਤਰ੍ਹਾਂ ਇੱਕ ਜੋੜ ਤਿਆਰ ਕਰ ਲੈਣਾ ਇੱਕ ਯੂਨੀਅਨ ਬਣਾ ਲੈਣਾ ਕੰਪਲੀਟ ਯੂਨੀਅਨ ਵਿਦ ਗੋਡ ਆਪਣੇ ਆਪ ਨੂੰ ਰੱਬ ਦੇ ਨਾਲ ਪੂਰੀ ਤਰ੍ਹਾਂ ਜੋੜਨਾ ਇੰਪੋਰਟੈਂਟ ਸਿੱਖ ਪ੍ਰੈਕਟਿਸ ਨਾਮ ਸਿਮਰਨ ਰਿਮੈਂਬਰੈਂਸ ਆਫ ਦ ਨੇਮ ਕੈਨ ਬੀ ਡਨ ਬਾਏ ਨਾਮ ਸਿਮਰਨ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਸੋ ਇਹ ਕੀਤਾ ਜਾਂਦਾ ਹੈ ਕੀਰਤਨ ਦੇ ਜ਼ਰੀਏ The singing of hymns. Technically speaking, Gurudwara is any building. So, jab par technically, legally gal kariye, Gurudwara kedi building hai? So, Gurudwara us building nu jagah nu naam ditta janda hai, jithe Aad Granth di copy pai hai. So, contains a copy of the Aad Granth. So, a kuch important question si. So, this was all about our today's important lecture. I hope you liked the video. Do subscribe to my channel. Keep supporting Victor's knowledge. Thank you and good luck.